अहम ते विवादित मुद्दे की गल करदे हां जिसने पंजाब की सियासत विच भूचाल लिया रखिया। मामला भ्रिष्टाचार का है, नजायज माइनिंग का है। मसला शुरू होया बठिंडा तो उदो जदों पिछले दिन आम आदमी पार्टी के बठिंडा देहाती तो विधायक अमित रतन के प्राइवेट पीए नू विजिलेंस ने रिश्वत लैंदियां रंगे हत्थी फड़ लिया सी। उस तो बाद लगातार विरोधी धिरां ने आम आदमी पार्टी नू घेरा पाया होया। दूसरे पासे अकाली लीडर बिक्रम सिंह मजीठिया की उस प्रैस कॉन्फ्रेंस की गल करदे आ जिहड़ी मजीठिया ने 16 फरवरी नू कीती सी ते उस तो बाद हुण तक मजीठिया धड़ाधड़ 3 प्रैस कॉन्फ्रेंसा बुला के आम आदमी पार्टी की सरकार ते वड्डे हमले कर रहे ने। ताज़ा प्रैस कॉन्फ्रेंस जिहड़ी बिक्रम मजीठिया ने कल शुक्रवार नू कीती उस दे विच रेती दी नजायज़ खनन दे मामले दे विच आप सरकार नू घेरदियां दोष लाया कि सरकार ने नजायज़ खनन मामले दे विच राकेश चौधरी ते अशोक चांडक दो ठेकेदारां दे खिलाफ नरम रुख अख्तियार किया है। मजीठिया ने मुख्यमंत्री मान दे दावे नू रद्द करदियां कहा कि इस मामले दे विच शामिल राकेश चौधरी ने अदालत विच मन्निया कि उह खनन ठेकेदार वजों काम बंद करना चाहुंदा सी पर सरकार ने काम जारी रखण ते जोर दित्ता। मजीठिया ने दोष लाया कि आप सरकार ने इन दोवां दे नाल कथित तौर पर समझौता किया जिस मगरों उन्हां खिलाफ रुख बदल गया है। इत्थे मजीठिया ने आप लीडर अते MP राघव चड्डा दे बयान नू पेश कीता जदों राघव चड्डा ने रोपड़ दे विच माइनिंग वाले टिकाणे ते छापा मार के चौधरी खिलाफ नियमां दी उलंघना करन ते रेता कढ़न दे दोष लाए सन। ते मजीठिया ने कहा है कि उही राकेश चौधरी है जिसनूं हुण आम आदमी पार्टी दी सरकार पलोस रही है। कल दी प्रैस कॉन्फ्रेंस दे विच बिक्रम मजीठिया ने मुख्यमंत्री भगवंत मान ते सिद्धा अते वड्डा निजी हमला भी कीता जिस तों बाद हुण पंजाब दी सियासत दे विच वड्डा उबाल आ सकदा है। दोवें लीडरां दे विच निजी जंग छिड़ सकदी है। इस दी जानकारी भी तुहानूं अग्गे दिंदे आ। पहलां नजायज़ माइनिंग नूं लै के जो बिक्रम मजीठिया ने निशाने लाए ने उह तुहानूं दसदे आ। ते मजीठिया ने इह प्रैस कॉन्फ्रेंस की आम आदमी पार्टी के मुख बुलारे मालविंदर सिंह कंग के इल्जामों तो बाद अगे दस दें कि कंग ने की कहा। पहला मजीठिया सुनते हैं। जिस बंदे दे खिलाफ इलीगल माइनिंग फॉरेस्ट की माइनिंग सारे आरोप लगे हो जिसे 4 परचे सरकार ने किए होनू ब्लैकलिस्ट करने की जगह उन्होंने काम देता इनू मिली भुगत कहते हैं। आ कागज रहा कोर्ट का जिथे मिली भुगत साबित हो रही है जिथे आप सुपरिटेंडेंट इंजीनियर जाके कह रहे हैं हाँ साड़ी बिली भुगत है। थोड़ी सूबा सरकार ने की दसिया कि यह गुंडा टैक्स वसूलता है। थोड़ी सूबा सरकार ने दसिया कि यह बगैर इनवायरमेंटल क्लीयरेंस तो माइनिंग करता है। जेड़ी किसे किथे ये दसिया थोड़ी सूबा सरकार ने कि फॉरेस्ट च माइनिंग कर रहा जेड़िया शर्तों और वह आप कह रहे एक बार वो सुनाई कि मैं कोर्ट च जाके कला ये कहा कि ब्लैकलिस्ट ना करो मैनू। ਤੁਸੀਂ ਬਲੈਕਲਿਸਟ ਕਿਉਂ ਨਹੀਂ ਕਰਨਾ ਚਾਹੁੰਦੇ ਇਹਨੂੰ ਬਲੈਕਲਿਸਟ ਲਾ ਕਰਕੇ ਔਰ ਇਹ ਸਾਰੀ ਕੰਮ ਦਾ ਚੱਕਰ ਕਿਹਨੇ ਚਲਾਇਆ ਮੁੱਖ ਮੰਤਰੀ ਇੱਕ ਮੰਤਰੀ ਬਦਲਤਾ। ਮੈਂ ਕੱਲ੍ਹ ਗੱਲ ਕੀਤੀ ਜੀ ਗੱਲ ਵੇਖੋ ਜਿਹੜੀ ਸਭ ਤੋਂ ਪਹਿਲਾਂ ਟਰਾਲੀ ਜਿਹੜੀ ਰਵਾਨਾ ਕੀਤੀ ਉਹਨੂੰ ਹਰੀ ਚੰਡੀ ਤਾਂ ਇਸ ਤਰ੍ਹਾਂ ਵਿਖਾਈ ਉਹ ਪਹਿਲਾਂ ਵੀ ਹਰੀ ਚੰਡੀ ਬੱਸ ਨੂੰ ਵਿਖਾਈ ਸੀ ਜਿਹੜੀ ਲਾਹੌਰ ਬਾਰਡਰ ਇੱਥੇ ਆਪਣਾ ਵਾਹਗਾ ਬਾਰਡਰ ਟੱਪਦੀ ਸੀ ਕੀ ਬਣਿਆ ਬੱਸ ਦਾ ਉਹ ਜੀ ਝੰਡੀ ਉਹਨੂੰ ਵਿਖਾਤੀ ਤੇ ਜਿਹਨੂੰ ਵਿਖਾਈ 67 ਲੱਖ ਦਾ ਉਹ ਡਿਫਾਲਟਰ ਆ ਜਿਹਨੂੰ ਝੰਡੀ ਵਿਖਾਤੀ ਹੈ ਕੋਰਟ ਦੇ ਅੰਦਰ ਜਾ ਕੇ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਦੇ ਦਿਓ ਕੰਮ ਸਾਰਾ ਇਹਨੂੰ ਉੱਤੇ 5 ਪਰਚੇ ਕੋਰਟ ਨੇ ਹਲੇ ਨਾ ਉਹਨੂੰ ਕੋਈ ਸਟੇਅ ਦਿੱਤੀ ਹੈ ਨਾ ਕੋਈ ਬੇਲ ਦਿੱਤੀ ਹੈ। ਮੈਂ ਕਹਿੰਦਾ ਪੜ੍ਹਾ ਦਿਓ ਸਟੇਅ ਤੁਹਾਨੂੰ ਔਰ ਜਦ ਸਟੇਅ ਇੱਕ ਵੀ ਕਾਗਜ਼ ਵਿਖਾ ਦੇਣ ਔਰ ਇਹ ਵੀ ਵਿਖਾਉਣ ਕਿ ਸਟੇਟ ਨੇ ਪੱਖ ਕੀ ਲਿਆ ਫਿਰ ਉੱਥੇ ਜਾ ਕੇ ਕਿ ਉਹਦੇ ਹੱਕ ਦੀ ਗੱਲ ਕੀਤੀ ਕਿ ਉਹਦਾ ਨਸ਼ਰ ਕੀਤਾ ਕਿ ਅਸੀਂ ਕੀ ਕੁਛ ਇਹਦੇ ਲਈ ਐਕਸ਼ਨ ਲੈ ਰਹੇ ਜਿਹਦੇ ਖਿਲਾਫ਼ ਆਪ ਰਾਘਵ ਚੱਡਾ ਰੌਲਾ ਪਾਉਂਦਾ ਸੀ ਅੱਜ ਉਹ ਬੰਦਾ ਚੰਗਾ ਕਿਵੇਂ ਹੋ ਗਿਆ। ਸੁਭਾਵਿਕ ਆ ਕੋਈ ਲੈਣ ਦੇਣ ਹੋ ਗਿਆ ਨਾ ਕੋਈ ਗੱਲ ਮੁੱਕ ਗਈ ਮਜੀਠੀਆਂ ਨੂੰ ਤੁਸੀਂ ਸੁਣ ਲਿਆ ਤੇ ਹੁਣ ਮਾਲਵਿੰਦਰ ਸਿੰਘ ਕੰਗ ਦੀ ਗੱਲ ਕਰਦੇ ਹਾਂ ਤੇ ਦੋਵਾਂ ਨੂੰ ਸੁਣ ਕੇ ਜ਼ਾਹਿਰ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਨਜਾਇਜ਼ ਮਾਈਨਿੰਗ ਦੇ ਮੁੱਦੇ ਤੇ ਕੰਗ ਤੇ ਮਜੀਠੀਆ ਆਪਸ ਦੇ ਵਿੱਚ ਮਿਹਣੋ ਮਿਹਣੀ ਹੋਏ ਪਏ ਨੇ। ਮਾਲਵਿੰਦਰ ਸਿੰਘ ਕੰਗ ਨੇ ਮਜੀਠੀਆ ਦੀਆਂ ਜਿਹੜੀਆਂ ਇਲਜ਼ਾਮਬਾਜ਼ੀਆਂ ਨੇ ਉਹਨਾਂ ਤੇ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਮਜੀਠੀਆ ਸਿਰਫ ਤੇ ਸਿਰਫ ਸਾਡੀ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚ ਰਿਹਾ ਹੈ।
कंग ने सीधा ही कह दिता कि रेत माफिया शब्द अकाली दल के सत्ता में आने तो बाद ही आया है तो जिहड़ा भी इस घोटाले दे विच शामिल सी पंजाब दे लोकां ने उन्हां दा कख भी नहीं छड्डिया। राकेश चौधरी बारे जो मजीठिया दावा कर रहे ने उस ते कंग ने कहा कि इस नूं राकेश चौधरी नूं 19 दे विच कांग्रेस सरकार ने ही एक्सटेंशन दित्ती सी। करोना काल दरमियान अदालत ने एक्सटेंशन च होर वादा कर दिता जिहदी म्याद हुण 2023 दे विच मार्च महीने दे विच पूरी होनी है। कंग ने दावा किया कि मजीठिया ने सारे कागज़ जाली दिखा के लोगों नूं बेवकूफ बनाया है ते पंजाब दे विच रेत माफिया तो मजीठिया ने ही पैदा किया सी। साडी सरकार ने कहिंदे ठेकेदार राकेश चौधरी नूं कोई राहत नहीं दित्ती, एक्सटेंशन कांग्रेस सरकार ने दित्ती सी। मान सरकार ने तो कहिंदे राकेश चौधरी का कॉन्ट्रैक्ट टर्मीनेट किया सी पर एक्सटेंशन करके ये 2023 मार्च तक काम कर सकता है। वड्डा इल्जाम लाउंदिया कंग ने यह भी कह दिता कि मजीठिया नूं तकलीफ सिर्फ रेता सस्ता होण दी है क्योंकि मजीठिया दे साथियों नूं घाटा पै रहा है। उहनूं पंजाब मान साहब की सरकार ने उहनूं अरैसट किया, पहला तो किसी ने अरैसट नहीं किया और यह पेंडिंग अमाउंट 2021 का है, 21-22 का। असीं आउंदिया ही FIR भी दर्ज की, टर्मीनेट भी करता क्योंकि टर्मिनेट दे अगेंस्ट हाई कोर्ट ने कहता नोटिस दे दो, सेम डे नोटिस भी दिता और फिर उन्हें 6 करोड़ रुपया भी भरवाया और उस तो बाद उन्हें कहता भी सरकार ने क्योंकि मार्च उहदा एग्रीमेंट खत्म होने वाला, पंजाब सरकार नवी पॉलिसी लेके आऊगी तो सुभाविक तौर पर अदालतों का तो असी जिहड़ा जिहड़ा कहना मनना, लेकिन पंजाब सरकार इहदे च साडी सरकार दा जे कहो किसी तरह का कसूर नहीं है। हुण दिक्कत की है, ये FIR 2011-22 की है, ये FIR 7-10-12-22 की है, भी साढ़े टाइम की है, ये टाइम टू टाइम उन्होंने नोटिस भी दिते गए हैं और ये पॉलिसी है सारी। हुण गल है जिहड़ी मैं कहना चाहुंदा, मजीठिया साहब नूं मिर्चां काहदियां लग रही हैं, ये दिक्कत ये है, मजीठिया साहब नूं मिर्चां इस गल दियां लग रही हैं क्योंकि कई इन्हां दे साथी जिन्हां नाल इन्हां ने पिछे सारा गूगल ते सर्च करूंगे बिठा के प्रेस कॉन्फ्रेंसां कीतियां ना रेत दे, उन्हां दे लुधियाने च हजे भी ठेके आ जिहड़े कि टेंडर दे राही लॉट होए आ पिछले टाइमां च। हुण मान साहब की सरकार ने रेत जिहड़ी आ सस्ती करती, ओपन करतियां सरकारी खड्डा, बिल्कुल ओपन करतियां, गुंडा परची खत्म, ट्रांसपोर्ट परची खत्म और लोगों को कहता भी अपना वहीकल लेके जाओ, सीधा जाके उत्थे रेत की ट्राली भर के आ जाओ तो ऑनलाइन पर्ची कटाओ, सारा जिहड़ा मकैनिजम है वो ट्रांसपेरेंट है, चोरी ठगी का कम खत्म हो गया, गुंडा पर्ची का कम खत्म हो गया, मजबूरन जिहड़ियां कमर्शियल साइट्स है उन्हां नूं रेट घटाउण लई मजबूर होना पै रहा है क्योंकि लोग उन्हां को लैण जाणो हट के रेत। हुण इन्हां नूं दिक्कत ए आ क्योंकि इन्हां साथियों नूं घाटा पै रहा है। हुण गल करदे आ मान अते मजीठिया दी निजी लड़ाई दी। दरअसल मजीठिया दे जनतक तौर ते लाए इल्जामां तों बाद मुख्यमंत्री भगवंत मान परसों जदों पंजाब दे एक जिले दे विच पहुंचे हुए सन तां उन्हां ने मजीठिया ते सीधे हमले किए, मजीठिया नूं ताड़ना करदिआं इत्थों तक कह दिता कि नशा तस्करी दे इल्जाम चल रहे मजीठिया नूं इस मुद्दे ते बोलण दा कोई नैतिक अधिकार ही नहीं है। मान ने मजीठिया नूं हार चुकियां फौजां दा जरनैल भी दस्सिया ते होर भी कई निजी हमले कीते, खास तौर ते नशा तस्करी दे इल्जामां नूं लैके। उस तों बाद हुण मजीठिया भी घट नहीं रहे, मजीठिया ने भी मुख्यमंत्री मान नूं निजी तौर ते घेरिया है। CM मान दे व्याह दी गल करदिआं मजीठिया ने मान नूं हाई कोर्ट दे विच पई रिपोर्ट खोल के अपने खिलाफ कार्रवाई करन दा चैलेंज भी कीता। कहना तां नहीं चाहुंदा, कल बड़ी परसनल टिप्पणी जी मेरे बारे की ना तुसीं सुनी होनी जी। मुख्यमंत्री साहब वैसे तो मैं नहीं थोड़े अर्गियां दे मूँह लगना चाहुंदा ते मैं माफ़ी भी मंगदा, मगर अज मैं थोड़ी जी गल करूँगा जिहड़ी लोग पंजाब दी पुछदे। जे बंदा इहदी उम्र हले आपदी धी दा पल्ला फड़ाउण दा होवे, धी दा पल्ला तां फड़ावे ना, होर धी दी उम्र दा पल्ला फड़ लियावे, उह गल्लां मैनूं करूगा। 40 गल मैं तू दे बदले दिते, फिर इसलिए गल्लां ना करो, मुद्दे की गल करो। मैं मुद्दे की गल कर रहा, मैं दस्तावेजा नाल गल कर रहा, मेरे ते जे मैनू कहिंदा ना रिपोर्टां खुल जाणगे, जा जे आप दे तू प्यो दा खोर रिपोर्ट।
ਦੇ ਮਜੀਠੀਏ ਦੇ ਕਾਰਵਾਈ ਪਰਚਾ ਮਜੀਠੀਆ ਇੱਥੇ ਅਚਲੂ ਇਹ ਕਮਾਲ ਦੀ ਗੱਲ ਹੈ ਜਿਹੜੀ ਰਿਪੋਰਟ ਤੁਹਾਡੇ ਮਤਲਬ ਸੀ ਉਹ ਖੋਲਤੀ ਬਾਕੀਆਂ ਨਹੀਂ ਖੋਲਦੇ ਮੈਨੂੰ ਕਿਸੇ ਰਿਪੋਰਟ ਦਾ ਕੋਈ ਚੜੀ ਲੱਥੀ ਨਹੀਂ ਸਾ ਜਿੱਤ ਸੱਚਾਈ ਦੀ ਹੋਣੀ ਹੈ ਪਹਿਲਾਂ ਵੀ ਰਿਪੋਰਟ ਦਾ ਫੈਸਲਾ ਹਾਈ ਕੋਰਟ ਨਹੀਂ ਦਿੱਤਾ ਨਾ ਕਹਿੰਦਾ ਬੇਲ ਤੇ ਆ ਜੀ ਇਹ ਪੁੱਛ ਕੇ ਬੋਲੇ ਕਿਉਂ ਤੈਨੂੰ ਪੁੱਛ ਕੇ ਬੋਲੂੰਗਾ ਹੁਣ ਮੈਂ ਵੇਖ ਕੇ ਬੋਲੇ ਤੇਰਾ ਸਤਿੰਦਰ ਜੈਨ ਤਾਂ ਅੰਦਰ ਪਿਆ ਉਹ ਬੋਲੀ ਜਾਵੇ ਜੋ ਮਰਜ਼ੀ ਮਜੀਠੀਆ ਪੁੱਛ ਕੇ ਬੋਲੇ ਕਿ ਤੇਰੇ ਤੋਂ ਮੈਨੂੰ ਹਰੀ ਚੰਡੀ ਲੈਣੀ ਪੈਣੀ ਆ ਹਾਈ ਕੋਰਟ ਨੇ ਦਿੱਤੀ ਆ ਤੇਰੇ ਭਾਪੇ ਕੇਜਰੀਵਾਲ ਨੇ ਨਹੀਂ ਮੈਨੂੰ ਬੇਲ ਦਿੱਤੀ ਉਹ ਤਾਂ ਰਿੜਕਾ ਐਨ ਲਿਲਕਰੀਆਂ ਕੱਢ ਕੇ ਮਾਫ਼ੀ ਮੰਗ ਕੇ ਗਿਆ ਸੀ ਠੋਕ ਕੇ ਬੋਲੂੰ ਸੱਚ ਬੋਲਦਾ ਬੇਖੌਫ ਹੋ ਕੇ ਬੋਲੂੰ ਅਤੇ ਜੋਧਰ ਜ਼ੋਰ ਲੱਗਦਾ ਝੰਡਿਆ ਜ਼ੋਰ ਲਾ ਲਾ ਉਹੀ ਝੰਡਾ ਨਾ ਤੂੰ ਜਿਹਨੂੰ ਮਜੀਠੀਏ ਨੇ ਟੋਲ ਟੈਕਸ 'ਚ ਜਦੋਂ ਤੂੰ 6 ਵਜੇ ਸਵੇਰੇ ਸ਼ਰਾਬ ਪੀਤੀ ਸੀ ਅਤੇ ਤੈਨੂੰ ਡੇਰਾਬਸੀ ਦੇ ਟੋਲ ਟੈਕਸ ਤੋਂ ਛਡਾਇਆ ਸੀ SSP ਨੂੰ ਕਹਿ ਕੇ ਅੱਜ ਮੈਨੂੰ ਗੱਲਾਂ ਕਰਦਾ ਇਸ ਲਈ ਮੈਂ ਇਹ ਪਰਸਨਲ ਗੱਲਾਂ ਕਰਨਾ ਨਹੀਂ ਚਾਹੁੰਦਾ ਕਿਸੇ ਬਾਰੇ ਮਗਰ ਜੇ ਤੁਸੀਂ ਪੰਜਾਬ ਦੀ ਗੱਲ ਛੱਡ ਕੇ ਪਰਸਨਲ ਮੁੱਦਿਆਂ 'ਤੇ ਆਉਂਗੇ ਤਾਂ ਫਿਰ ਭੁਗਤਣੀਆਂ ਪੈਣੀਆਂ ਬਚ ਕੇ ਰਹੋ ਸੋ CM ਮਾਨ ਦੇ ਮਜੀਠੀਆ ਅਤੇ ਉਸ ਤੋਂ ਬਾਅਦ ਮਜੀਠੀਆ ਦੇ CM ਮਾਨ ਦੇ ਖਿਲਾਫ਼ ਜੋ ਪਰਸਨਲ ਨਿੱਜੀ ਹਮਲੇ ਕੀਤੇ ਜਾ ਰਹੇ ਨੇ ਉਸ ਤੋਂ ਬਾਅਦ ਦੋਵਾਂ ਲੀਡਰਾਂ ਦੇ ਖਿਲਾਫ਼ ਸ਼ਬਦੀ ਜੰਗ ਹੋਰ ਵਧਣ ਦੇ ਆਸਾਰ ਨੇ ਉਧਰ ਬਠਿੰਡਾ ਵਿੱਚ ਭ੍ਰਿਸ਼ਟਾਚਾਰ ਵਾਲੇ ਮਸਲੇ 'ਤੇ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਇੱਕ ਆਡੀਓ ਨੇ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਖਲਬਲੀ ਮਚਾ ਦਿੱਤੀ ਹੈ ਕਥਿਤ ਤੌਰ 'ਤੇ ਆਮ ਆਦਮੀ ਪਾਰਟੀ ਦੇ ਬਠਿੰਡਾ ਦਿਹਾਤੀ ਤੋਂ ਵਿਧਾਇਕ ਅਮਿਤ ਰਤਨ ਕੋਟ ਫੱਤਾ ਅਤੇ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਵਿਅਕਤੀ ਰੇਸ਼ਮ ਗਰਗ ਦੀ ਦੱਸੀ ਜਾਂਦੀ ਇਸ ਆਡੀਓ ਦੇ ਵਿੱਚ ਪੈਸੇ ਮੰਗਣ ਦੀ ਗੱਲਬਾਤ ਸਾਹਮਣੇ ਆ ਰਹੀ ਹੈ ਹਾਲਾਂਕਿ ਖਾਲਸ TV ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਪਤਾ ਲੱਗਿਆ ਕਿ ਆਡੀਓ ਸ਼ਿਕਾਇਤਕਰਤਾ ਪ੍ਰਿਤਪਾਲ ਸਿੰਘ ਨੇ ਹੀ ਜਾਰੀ ਕੀਤੀ ਹੈ ਜਿਹੜਾ ਕਿ ਮਹਿਲਾ ਸਰਪੰਚ ਦਾ ਪਤੀ ਹੈ ਜਿਸ ਤੋਂ ਪੈਸੇ ਲਏ ਸੀ ਰੇਸ਼ਮ ਗਰਗ ਨੇ ਇਸ ਆਡੀਓ ਦੇ ਵਿੱਚ ਸਾਫ਼ ਸੁਣਨ ਨੂੰ ਮਿਲਦਾ ਹੈ ਕਿ ਗੱਲਬਾਤ ਕਰਨ ਵਾਲੇ ਦੋਵੇਂ ਵਿਅਕਤੀ ਪੈਸੇ ਮੰਗਣ ਦੀ ਗੱਲ ਕਰ ਰਹੇ ਨੇ ਅਤੇ ਦਾਅਵਾ ਕੀਤਾ ਜਾ ਰਿਹਾ ਕਿ ਆਵਾਜ਼ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਿਤ ਰਤਨ ਅਤੇ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਰੇਸ਼ਮ ਗਰਗ ਦੀ ਹੈ ਠੀਕ ਹੈ ਜੀ ਡੇਟ ਤਾਂ ਬੱਗੇ ਤੋਂ ਲੈਣਾ ਹੀ ਹੈ ਜੀ ਬੱਗੇ ਸਾਡੇ 10-7 ਦਿਨ ਚਲਾ ਗਿਆ ਠੀਕ ਹੈ ਮੇਰੇ ਵਾਲੇ 'ਚ ਜਿਹੜਾ ਆਪਾਂ ਕੰਪਲੇਂਟ ਕੀਤੀ ਹੈ 5 ਦੀ ਉਹ 5 ਹੀ ਰਹਿੰਦਾ ਹੈ ਲਾ ਲਓ ਉਹ 'ਚ ਪੇਮੈਂਟਾਂ ਹੋਣਾ 8 ਦੀਆਂ ਮੇਰੀਆਂ ਸਟਾਰਟ ਹਾਲ ਦੀਆਂ ਪੇਮੈਂਟਾਂ ਕਦੋਂ ਤੱਕ ਹੋਏ ਕੋਈ ਗੱਲ ਨਹੀਂ ਫਿਰ ਤੁਸੀਂ ਐਂ ਕਰੋ ਤੁਸੀਂ ਮੇਰੇ ਕੋਲੋਂ ਅੱਜ ਹੈਗਾ ਜੀ 11 ਤਰੀਕ 10 ਮੇਰੀ ਗੱਲ ਤਾਂ ਸੁਣਿਆ ਮਿੰਟ ਕਿੰਨੀ ਲੰਬਾ ਸੀ ਜੀ 2 ਦਿਨ ਦਾ ਟਾਈਮ ਤਾਂ ਦੇ ਦਿਓ ਤੁਸੀਂ 3 ਨਹੀਂ ਮੇਰੀ ਗੱਲ ਸੁਣੋ 25 ਦਾ 25 ਕਰਾ ਦਿਓ ਕੋਈ ਦਿੱਕਤ ਨਹੀਂ ਜੀ 8 ਦੀ ਤਾਂ ਹੋਏਗੀ ਨਹੀਂ ਮੈਂ ਤੁਹਾਨੂੰ ਇਹ ਕਹਿੰਦਾ ਸੀਗਾ ਮੈਂ ਕਿਹਾ ਜੇ ਹੋ ਤਾਂ ਜੇ ਮਰਜ਼ੀ ਹੈ 18 ਦੀ ਮੈਂ ਨਹੀਂ ਕਿਹਾ 18 ਦੀ ਹੁਣੇ ਕਰਾ ਦਿਓ ਤਾਂ ਮੈਂ ਲੈ ਭਾਵੇਂ 5 ਹੀ ਲਓ ਮੇਰੇ ਕੋਲੋਂ ਵੀ ਕਰਵਾ ਦਿਓ ਉਦੋਂ ਬਾਅਦ ਮੇਰੀ ਮੰਗਲਵਾਰ ਨੂੰ ਮੇਰੇ ਕੋਲੋਂ 5 ਲੈ ਲਓ ਕੋਈ ਰੌਲਾ ਨਹੀਂ ਮੈਂ ਕਿਹਾ ਕੋਈ ਰੌਲਾ ਨਹੀਂ ਜੀ ਸਾਰੇ ਕੰਮ ਜਿੰਨੇ ਕੰਮ ਹੋਏ ਹੋਏ ਆ ਜਿੰਨੇ ਰਹਿੰਦੇ ਆ ਅੱਜ ਅਸੀਂ ਮੀਟਿੰਗ ਰੱਖੀ ਵੀ ਸਕਦੇ ਆਊਗਾ ਹੋਰ ਅੱਜ ਕੁਛ ਪੇਮੈਂਟ ਕਰ ਵੀ ਜਾਵੇ ਜਲ ਫੰਡ 'ਚੋਂ ਠੀਕ ਹੈ ਮੇਰੇ ਕੋਲੋਂ ਮੰਗਲਵਾਰ 5 ਲੈ ਲਓ ਜੀ ਪੂਰਾ ਫਿਰ ਐਂ ਕਰੋ ਕੋਈ ਗੱਲ ਨੀ ਅੱਜ ਸ਼ਾਮ ਨੂੰ 2 ਲੈ ਲਓ ਫਿਰ ਮੰਗਲਵਾਰ ਨੂੰ 3 ਲੈ ਲਓ ਜੇ ਕਰ ਲਓ ਅੱਜ ਕੋਸ਼ਿਸ਼ ਕਰਨਾ ਜੀ ਨਹੀਂ ਤਾਂ 2 ਤਾਂ ਵੇਖੋ ਪੱਕਾ ਕਰ ਹੀ ਦੂੰਗਾ ਇਹ ਤਾਂ ਕੋਈ ਰੌਲਾ ਨਹੀਂ ਤੁਹਾਨੂੰ ਸ਼ਾਮ ਤੱਕ 2 ਕਰਾਂਗਾ ਠੀਕ ਹੈ ਤੇ ਮੰਗਲਵਾਰ 3 ਮੰਗਲਵਾਰ ਦਾ ਜੀ ਤੇ ਤੁਸੀਂ ਵੀਡੀਓ ਜੇ ਤੇਰੇ ਕੋਲ ਉਧਰੋਂ ਆਇਆ ਸਮਾਨ ਹੋਰ ਹਾਂ ਤਾਂ ਉਹਦੇ ਤੇ ਡਿਸਕਸ ਕਰ ਦੂੰਗੀ ਤੇ ਇਹਨੂੰ ਤੈਨੂੰ ਫਿਰ ਉਹ ਮੰਗਲਵਾਰ ਤਾਂ ਪੱਕੇ ਹੀ ਨਹੀਂ ਉਹ ਤਾਂ ਹੋ ਹੀ ਜਾਣਾ ਜੀ ਵੇਖੋ ਜੇ ਤੁਸੀਂ ਵੀਡੀਓ ਨੂੰ ਕਹੋਗੇ ਨਾ ਜੀ ਉਹਨੂੰ ਕਹੋ ਦਿੱਕਤ ਦੱਸ ਕੀ ਹੈ ਜਿੱਥੇ ਜੇ ਕੋਈ ਮੇਰੇ 'ਚ ਪ੍ਰੋਬਲਮ ਹੈ ਮੈਂ ਆਪਦੀ ਸੁਧਾਰ ਹੋ ਗਿਆ ਠੀਕ ਹੈ ਇਸ ਆਡੀਓ ਦੇ ਵਾਇਰਲ ਹੋਣ ਤੋਂ ਬਾਅਦ ਵਿਰੋਧੀ ਲੀਡਰ ਫਿਰ ਤੋਂ ਸਰਗਰਮ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮੁੜ ਇਲਜ਼ਾਮਾਂ ਦੇ ਵੱਡੇ ਘੇਰੇ ਦੇ ਵਿੱਚ ਆ ਗਈ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਟਵੀਟ ਕਰਕੇ ਦਾਅਵਾ ਕੀਤਾ ਕਿ ਹੁਣ ਤਾਂ ਅਮਿਤ ਰਤਨ ਦੇ ਖਿਲਾਫ਼ ਸਾਰੇ ਸਬੂਤ ਜਨਤਕ ਹੋ ਗਏ ਨੇ ਪਰ ਫਿਰ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਭ੍ਰਿਸ਼ਟਾਚਾਰੀਆਂ ਨੂੰ ਕਿਉਂ ਬਚਾ ਰਹੇ ਨੇ ਕੀ ਪੈਸਾ ਉਹਨਾਂ ਤੱਕ ਵੀ ਪਹੁੰਚਦਾ ਹੈ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਵੀ ਆਮ ਆਦਮੀ ਪਾਰਟੀ ਨੂੰ ਘੇਰਦਿਆਂ ਦਾਅਵਾ ਕੀਤਾ ਕਿ ਵਿਧਾਇਕ ਅਮਿਤ ਰਤਨ ਦੀ ਗ੍ਰਿਫਤਾਰੀ ਨੂੰ ਲੈ ਕੇ CM ਭਗਵੰਤ ਮਾਨ
ਚੌਹਾਨ ਅਤੇ ਆਪ ਦੇ ਰਾਜ ਸਭਾ ਮੈਂਬਰ ਰਾਘਵ ਚੱਡਾ ਵਿਚਾਲੇ ਗੰਭੀਰ ਵਿਵਾਦ ਚੱਲ ਰਿਹਾ ਹੈ। ਕਹਿੰਦੇ ਵਿਵਾਦ ਇਸ ਕਰਕੇ ਚੱਲ ਰਿਹਾ ਹੈ ਕਿਉਂਕਿ ਅਮਿਤ ਰਤਨ ਨੇ ਵੱਡੀ ਰਕਮ ਦੇ ਕੇ ਦਿੱਲੀ ਲੌਬੀ ਤੋਂ ਸਿੱਧੀ ਟਿਕਟ ਲਈ ਸੀ। ਇਸੇ ਕਰਕੇ ਤਾਂ ਕਹਿੰਦੇ ਵਿਧਾਇਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਸਰਕਾਰ ਸ਼ਿਕਾਇਤਕਰਤਾ ਵੱਲੋਂ ਸਪਸ਼ਟ ਬਿਆਨ ਦੇਣ ਦੇ ਬਾਵਜੂਦ ਵੀ ਵਿਧਾਇਕ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ, ਇਹ ਸਵਾਲ ਤਾਂ ਹੀ ਉੱਠਦਾ ਹੈ। ਸਾਰੇ ਪੰਜਾਬ ਦੇ ਵਿੱਚ ਸਾਰੇ MLAs ਇਹਨਾਂ ਦੇ ਜਿਹੜੇ ਨੇ, ਮੋਸਟ ਆਫ ਦੈਮ ਬਾਰਿੰਗ ਅ ਫਿਊ MLAs, ਸਾਰੇ ਪੈਸੇ ਇਕੱਠੇ ਕਰਨ ਦੇ ਉੱਤੇ ਲੱਗੇ। ਔਰ ਹੁਣ ਸਮਝ ਆਇਆ ਕਿ ਪੈਸਾ ਇਕੱਠਾ ਹੋ ਰਿਹਾ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਵਾਸਤੇ, ਔਰ ਹੋ ਰਿਹਾ ਵਾ ਅਰਵਿੰਦ ਕੇਜਰੀਵਾਲ ਦੇ ਕਹਿਣ ਦੇ ਉੱਤੇ। ਇਹਦੀ ਜਾਂਚ ਹੋਣੀ ਚਾਹੀਦੀ ਆ। ਇਹ ਪੈਸਾ ਪਾਰਟੀ ਕਰਪਟ ਮੈਥੋਡੋਲੋਜੀ ਅਡੋਪਟ ਕਰਕੇ ਪੰਜਾਬ ਦੇ ਜਿਹੜਾ ਚੋਣ ਪ੍ਰਣਾਲੀ ਆ ਉਹਨੂੰ ਗੰਦਲਾ ਕਰਨ ਵਾਸਤੇ ਪੈਸਾ ਹੋਣਾ ਇਕੱਠਾ ਕੀਤਾ ਜਾ ਰਿਹਾ। ਤੋ ਭਗਵੰਤ ਸਿੰਘ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ, ਜੇ ਕੱਟੜ ਇਮਾਨਦਾਰ ਹੋ ਤਾਂ ਸਭ ਤੋਂ ਪਹਿਲਾਂ ਆਪਣੇ MLA ਨੂੰ ਫੜੋ। ਦੇਰ ਇਜ਼ ਨੋ ਪ੍ਰੋਵੀਜ਼ਨ ਇਨ ਦਾ ਲੋ, ਆ ਵਿਜੀਲੈਂਸ ਕਹਿੰਦੀ ਜੀ ਅਸੀਂ ਜਾਂਚ ਕਰ ਰਹੇ, ਦੇਰ ਇਜ਼ ਨੋ ਪ੍ਰੋਵੀਜ਼ਨ ਇਨ ਦਾ ਲੋ। ਫਸਟ ਇਨਫੋਰਮੇਸ਼ਨ ਰਿਪੋਰਟ ਕੀ ਹੁੰਦੀ ਆ? FIR, ਫਸਟ ਇਨਫੋਰਮੇਸ਼ਨ ਰਿਪੋਰਟ। ਪਹਿਲਾਂ ਕੋਟ ਫਤਿਹ ਦੇ MLA ਦਾ ਨਾਮ ਪਰਚੇ 'ਚ ਦਰਜ ਕਰੋ, ਉਸ ਤੋਂ ਬਾਅਦ ਤੁਸੀਂ ਤਹਿਕੀਕਾਤ ਕਰ ਸਕਦੇ ਹੋ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਸਾਡੀ ਕਾਂਗਰਸ ਪਾਰਟੀ ਦੀ ਮੰਗ ਆ। ਅਗਰ ਨਹੀਂ ਕਰਨਗੇ, ਅਸੀਂ ਆਪਣੇ ਪਾਰਟੀ ਦੇ ਵਿੱਚ ਮਤਾ ਰੱਖ ਕੇ ਵਿਧਾਨ ਸਭਾ ਦੇ ਵਿੱਚ ਵੀ ਘੇਰਾਂਗੇ ਇਹਨਾਂ ਨੂੰ, ਬੋਕਰ ਪਾਰਟੀ ਨੂੰ। ਔਰ ਇਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਮਸਲੇ ਨੂੰ ਜ਼ਮੀਨੀ ਪੱਧਰ 'ਤੇ ਵੀ ਨਾਲ ਲੈ ਕੇ ਜਾਵਾਂਗੇ। ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਨੇ ਕਿਹਾ ਕਿ ਆਪ ਪੰਜਾਬ ਦੀ ਕੁਝ ਹੀ ਰਾਜਨੀਤੀ ਅਤੇ ਇਮਾਨਦਾਰ ਲੀਡਰ ਦਾ ਪਰਦਾਫਾਸ਼ ਹੋ ਗਿਆ। ਸਬੂਤਾਂ ਦੇ ਬਾਵਜੂਦ ਆਪ ਵਿਧਾਇਕ ਅਮਿਤ ਕੋਟਫੱਤਾ ਬੇਕਸੂਰ ਸਾਬਿਤ ਹੋ ਰਿਹਾ। ਮਜੀਠੀਆ ਨੇ ਸਵਾਲ ਕੀਤਾ ਕਿ ਕੀ ਇਹ ਉਹੀ ਬਦਲਾਅ ਹੈ ਜਿਸ ਦਾ ਦਾਅਵਾ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਕੀਤਾ ਸੀ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਅਮਿਤ ਰਤਨ ਕੋਟਫੱਤਾ ਦੇ ਖਿਲਾਫ਼ ਕਾਰਵਾਈ ਨਾ ਕਰਨ ਦੇ ਨਤੀਜੇ ਆਪ ਸਰਕਾਰ ਨੂੰ ਭੁਗਤਣੇ ਪੈਣਗੇ। ਸਰਕਾਰ ਦੀ ਆਲੋਚਨਾ ਕਰਦਿਆਂ ਬਾਜਵਾ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਨੇ ਸਿਰਫ਼ ਕੋਟਫੱਤਾ ਦੇ ਕਰੀਬੀ ਰੇਸ਼ਮ ਗਰਗ ਨੂੰ ਗ੍ਰਿਫਤਾਰ ਕੀਤਾ, ਕੋਟਫੱਤਾ ਨੂੰ ਫਰਾਰ ਹੋਣ ਦੀ ਆਗਿਆ ਦੇ ਦਿੱਤੀ ਹੈ ਅਤੇ ਇਸ ਕਾਰਵਾਈ ਤੋਂ ਬਾਅਦ ਕਹਿੰਦੇ ਆਮ ਆਦਮੀ ਪਾਰਟੀ ਦੀ ਇਮਾਨਦਾਰੀ 'ਤੇ ਵੱਡੇ ਦਾਅਵਿਆਂ 'ਤੇ ਸਵਾਲ ਖੜ੍ਹੇ ਹੋ ਗਏ ਨੇ।